ਅਸੀਂ ਸਭ ਤੋਂ ਪਹਿਲਾਂ ਜਲੰਧਰ ਕੇਬਲ ਆਪਰੇਟਰ ਵੈਲਫੇਅਰ ਸੁਸਾਇਟੀ ਨੂੰ ਫਰਵਰੀ ਦੇ ਵਿੱਚ ਕੇਬਲ ਦੇਣ ਦਾ ਵਾਅਦਾ ਕੀਤਾ। ਅਸੀਂ ਬੜੇ ਖੁਸ਼ ਹਾਂ ਉਹਨਾਂ ਤੋਂ ਕਿ ਕਿਸੇ ਸਰਕਾਰ ਨੇ ਇਹ ਉਪਰਾਲਾ ਕੀਤਾ। ਪਿਛਲੇ ਦਿਨੀ ਜੋ ਅਖਬਾਰ ਦੇ ਵਿੱਚ ਲੱਗਾ ਹੈ ਕਿ 100 ਰੁਪਏ ਦੇ ਵਿੱਚ ਕੇਬਲ ਨਹੀਂ ਚੱਲ ਸਕਦਾ, ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ 100 ਰੁਪਏ 'ਚ ਕੇਬਲ ਚੱਲ ਸਕਦਾ ਔਰ 100 ਕੀ ਪ੍ਰਕਿਰਿਆ। ਜੇ ਕੋਈ 2 ਰੁਪਏ ਦੀ ਅਖਬਾਰ ਮਾਰਕੀਟ 'ਚ ਵਿਕਦੀ ਆ, ਉਹਦਾ ਜਿਹੜਾ ਪ੍ਰਿੰਟ ਰੇਟ ਪ੍ਰਿੰਟ ਹੁੰਦਾ ਹੈ, ਜੋ ਵੀ ਜਿਹੜਾ ਅਖਬਾਰ ਛਾਪਦੇ ਨੇ ਉਹਨਾਂ ਨੂੰ, ਇਹ ਕੇਬਲ ਜਿਹੜਾ ਇਹ ਕਿਉਂ ਹੀ 100 ਰੁਪਏ 'ਚ ਦਿੱਤਾ ਜਾ ਸਕਦਾ, ਆਪਾਂ ਇਹਨਾਂ ਨੂੰ ਪੁੱਛਦੇ ਹਾਂ। ਔਰ ਸਰਕਾਰੀ ਐਡਾਂ ਜਿਹੜੀਆਂ ਨੇ, ਜੋ 1 ਕਰੋੜ ਰੁਪਏ ਦੀਆਂ, ਪ੍ਰਾਈਵੇਟ ਐਡਾਂ ਜਿਹੜੀਆਂ 1 ਕਰੋੜ 15% ਵੀ ਉਹਦੀ ਰੇਸ਼ੋ ਕੱਢ ਕੇ ਪਬਲਿਕ ਦੇ ਵਿੱਚ ਦੇਣ, ਕੇਵਲ 100 ਰੁਪਇਆ ਕੀ ਫ੍ਰੀ ਵੀ ਦਿੱਤਾ ਜਾ ਸਕਦਾ। ਏਰੀਏ ਦੱਸਣ ਓਪਰੇਟਰ, ਅਸੀਂ ਆ ਜਿਹੜੇ 20-20 ਸਾਲ ਤੋਂ ਇਸ ਲਾਈਨ ਦੇ ਵਿੱਚ ਜੁੜੇ ਆ, ਔਰ ਜਿਹਨਾਂ ਨੂੰ ਸਾਨੂੰ ਇਹ ਕੈਪਚਰ ਕਰਨਾ ਚਾਹੁੰਦੇ ਨੇ, ਸਾਡੇ ਏਰੀਏ ਖਤਮ ਕਰਨਾ ਚਾਹੁੰਦੇ ਨੇ। ਔਰ ਅਸੀਂ ਅੱਜ ਪੁੱਛਿਆ ਕਿ ਪ੍ਰੈਸ ਕਾਨਫਰੰਸ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਕਿ ਜਿਹੜਾ 100 ਰੁਪਏ ਕੇਬਲ ਨਹੀਂ, ਤੁਸੀਂ ਆਪ ਓਪਰੇਟਰ ਹੋ, ਇਹ ਪੋਸੀਬਲ ਹੈ ਸਰ? ਬਿਲਕੁਲ ਪੋਸੀਬਲ ਆ, ਔਰ ਬਿਲਕੁਲ ਪੋਸੀਬਲ ਆ, ਔਰ 100 ਰੁਪਏ ਦੇ ਵਿੱਚ ਕੇਬਲ ਦਿੱਤੀ ਜਾ ਸਕਦੀ ਹੈ। ਔਰ ਕੇਬਲ ਅਗਰ ਦਿੱਤੀ ਜਾਵੇ ਫਾਸਟ ਵੇ ਵਾਲੇ, ਜਿਹੜੀਆਂ ਕਿ 1 ਕਰੋੜ ਰੁਪਏ ਦੀਆਂ ਇਹਨਾਂ ਨੇ ਸਰਕਾਰੀ ਪ੍ਰਾਈਵੇਟ ਐਡਾਂ ਜਿਹੜੀਆਂ ਇਹਨਾਂ ਨੇ ਇਕੱਠੀਆਂ ਕੀਤੀਆਂ 4-5 ਸਾਲਾਂ ਦੇ ਵਿੱਚ, ਅਗਰ ਉਹਦਾ ਹਿਸਾਬ ਤਾਂ ਮੇਰਾ ਕੋਲ ਲਿਆ ਜਾਵੇ ਜਾਂ ਲਿੱਤਾ ਜਾਵੇ, ਔਰ ਉਹਦੀ 15% ਰੇਸ਼ੋ ਵੀ ਪਬਲਿਕ ਦੇ ਵਿੱਚ ਦੇ ਦੇਣ, ਤਾਂ ਕੇਵਲ 100 ਰੁਪਏ ਤੋਂ ਵੀ ਥੱਲੇ ਕੀ ਤਾਂ ਫ੍ਰੀ ਮਿਲ ਸਕਦਾ। ਔਰ ਜਿਹੜੀ ਕਿ ਇੱਕ ਅਖਬਾਰ ਜਿਹੜੀ ਹੈ ਉਹ 15 ਰੁਪਏ ਤੋਂ ਲੈ ਕੇ 20 ਰੁਪਏ ਤੱਕ ਛਪਦੀ ਹੈ, ਅਤੇ ਉਹ 2 ਰੁਪਏ ਦੀ ਵਿਕਦੀ ਹੈ। 2 ਰੁਪਏ ਦੀ ਜੇ ਅਖਬਾਰ ਵਿਕ ਸਕਦੀ ਹੈ, ਕੇਵਲ ਦੀਆਂ ਐਡਾਂ, ਕੇਬਲ 'ਤੇ ਜਿਹੜੀਆਂ ਐਡਵਰਟਾਈਜਮੈਂਟ ਚੱਲਦੀ ਆ, ਸਰਕਾਰੀ ਐਡ ਹੈ ਚਾਹੇ ਉਹ ਆ, ਉਹਦਾ 1 ਕਰੋੜ ਰੁਪਏ ਦਾ ਇਹਨਾਂ ਕੋਲ ਘਪਲਾ, ਜਿਹਨਾਂ ਦੇ ਪਰੂਫ ਅਸੀਂ ਸਾਰੇ ਇਸ ਪਲੰਦੇ ਵਿੱਚ ਲਗਾਏ ਹੋਏ ਨੇ। ਔਰ ਇਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ ਸਾਰਾ ਫਾਸਟਵੇ ਦੇ ਕੋਲ ਹੈ, ਔਰ ਇਹਨਾਂ ਦਾ ਜਿਹੜਾ ਸਾਥ ਜਿਹੜਾ ਦੇ ਰਿਹਾ ਅਕਾਲੀ ਭਾਜਪਾ ਸਰਕਾਰ, ਇਹਨਾਂ ਦਾ ਪੂਰਾ ਸਾਥ ਦੇ ਰਹੀ ਹੈ, ਔਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ 100 ਰੁਪਏ 'ਚ ਕੇਬਲ ਨਹੀਂ ਮਿਲ ਸਕਦੀ। 100% 100 ਰੁਪਏ 'ਚ ਕੇਬਲ, ਔਰ ਜਲੰਧਰ ਦੇ ਵਿੱਚ ਬਹੁਤ ਜਲਦੀ ਅਸੀਂ ਆਪਣੀ ਕੇਬਲ ਲਾਂਚ ਕਰਨ ਜਾ ਰਹੇ ਹਾਂ, ਜਿਹੜਾ ਅਸੀਂ ਲੋਕਾਂ ਨੂੰ 100 ਰੁਪਏ ਦੇ ਵਿੱਚ ਹੀ ਦੇਵਾਂਗੇ, ਪੂਰੇ ਦੇ ਪੂਰੇ ਚੈਨਲ 45 ਪੇ ਚੈਨਲ ਦੇਵਾਂਗੇ। ਔਰ ਇਹ ਤਾਂ ਸਿਰਫ 27 ਚੈਨਲ ਪੇ ਚੈਨਲ ਦੇ ਕੇ ਐਡੇ ਘਬਰਾਏ ਹੋਏ ਨੇ, ਇਹ ਬਲੈਕਆਊਟ ਕਰਨ ਦੀਆਂ ਕਰਦੇ ਨੇ। ਪਹਿਲਾਂ ਤਾਂ ਇਹ ਦੱਸਣ ਕਿ ਇਹ ਕੇਬਲ ਓਪਰੇਟਰ ਹੈਗੇ ਨੇ, ਇਹ ਖੁਦ ਆਪ ਕੇਬਲ ਓਪਰੇਟਰ ਨਹੀਂ ਹੈ। ਜੇ ਇਹ ਕੇਬਲ ਓਪਰੇਟਰ ਹੈਗੇ ਨੇ ਤਾਂ ਇਹ ਸਾਨੂੰ ਆਪਣੇ ਏਰੀਏ ਦੱਸਣ ਕਿੱਥੇ ਕਿੱਥੇ ਇਹਨਾਂ ਦੀਆਂ ਤਾਰਾਂ ਵਿਛੀਆਂ ਹੋਈਆਂ। ਔਰ ਇਹ ਕੇਬਲ ਮਾਫੀਆ ਜਿਹੜਾ ਕਿ ਇਹ ਪੰਜਾਬ ਨੂੰ ਲੁੱਟ ਕੇ ਖਾ ਰਹੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਬਿਲਕੁਲ ਨਹੀਂ, ਅਸੀਂ ਬਿਨਾਂ ਕਿਸੇ ਸਮਰਥਨ ਤੋਂ 100 ਰੁਪਏ ਕੇਬਲ ਦਿਖਾਵਾਂਗੇ। ਚੈਨਲ ਜਿਹੜਾ ਰੇਟ ਆ ਉਹ ਠੀਕ ਆ, ਜੋ ਟਰਾਈ ਦਾ ਰੇਟ ਹੋਏਗਾ ਉਹ ਟਰਾਈ ਨੂੰ ਪੂਰਾ ਜਾਏਗਾ, ਅਸੀਂ ਲੋਕਾਂ ਨੂੰ ਵੀ ਫਾਇਦਾ ਦੇਵਾਂਗੇ। ਉਹਦਾ ਸਿਰਫ ਇੱਕੋ ਹੀ ਤਰੀਕਾ ਹੈਗਾ, ਜਿਹੜੀ ਐਡ ਹੈ ਉਹ ਅਸੀਂ ਜਿਹੜੀ ਹੈ ਉਹ ਪਬਲਿਕ ਦੇ ਵਿੱਚ ਸ਼ੇਅਰ ਕਰੀਏ, ਤਾਂ ਜੋ ਸਾਡੀਆਂ ਜੋ ਲੋਕ ਐਡਾਂ ਵੇਖਦੇ ਨੇ, ਸਾਡੇ ਪ੍ਰੋਗਰਾਮ ਉਹ ਦੇਖਦੇ ਨੇ, ਪ੍ਰੋਗਰਾਮ ਉਹਨਾਂ ਦੇ ਡਿਸਟਰਬ ਹੁੰਦੇ ਨੇ, ਉਹਨਾਂ ਨੂੰ ਜੇ ਆਪਾਂ ਐਡ ਦਿਖਾ ਰਹੇ ਹਾਂ ਤਾਂ ਆਪਾਂ ਲੋਕਾਂ ਨੂੰ ਵੀ ਇਸ ਚੀਜ਼ ਦਾ ਫਾਇਦਾ ਦਈਏ, ਜੋ ਪਬਲਿਕ ਦੀ ਐਡ ਜਿਹੜੀ ਐਡ ਪਬਲਿਕ ਦੇਖਦੀ ਆ ਉਹਦਾ ਉਹਨਾਂ ਨੂੰ ਫਾਇਦਾ ਦਈਏ, ਔਰ 100 ਰੁਪਏ ਦੇ ਵਿੱਚ ਕੇਬਲ ਦਈਏ। ਉਹਦੇ ਨਾਲ ਸਾਨੂੰ DTH ਡਿਸ਼ਾਂ ਦਾ ਜਿੰਨਾ ਵੀ ਜੋ ਵੀ ਹੈਗਾ, ਜਿਹੜਾ ਸਾਡੇ ਏਰੀਏ ਵਿੱਚ 60-65% DTH ਲੱਗ ਚੁੱਕਾ ਹੋਇਆ, ਅਸੀਂ ਉਹ ਵੀ ਆਪਣੇ ਕਨੈਕਸ਼ਨ ਅਸੀਂ ਉਸ ਰੇਟ 'ਤੇ ਵਾਪਸ ਅਸੀਂ ਲੈ ਸਕਦੇ ਹਾਂ। ਬਿਲਕੁਲ, ਇਹ 100% ਜਿਹੜੀ ਆ ਅਕਾਲੀ ਭਾਜਪਾ ਦੇ ਅੰਡਰ ਹੈ, ਔਰ ਫਾਸਟ ਵੇ ਉਹਨਾਂ ਦਾ ਹੀ ਜ਼ਰੀਆ ਵੈ, ਔਰ ਉਹਨਾਂ ਦੇ ਚੈਨਲ ਹੀ ਚੱਲਦੇ ਨੇ, ਔਰ ਉਹਨਾਂ ਦੀਆਂ ਐਡਾਂ ਹੀ ਚੱਲਦੀਆਂ, ਔਰ ਨਿਊਟਰਲ ਇਹਨਾਂ 'ਚ ਕੋਈ ਖਬਰ ਨਹੀਂ ਹੈਗੀ, 1-sided ਖਬਰ ਆ। ਬਹੁਤ ਜਲਦੀ ਮਿਲੇਗਾ, ਔਰ ਜਲੰਧਰ ਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਜਲੰਧਰ ਦੇ ਵਿੱਚ 100 ਰੁਪਏ ਕੇਬਲ ਅਸੀਂ ਇੱਥੇ ਦੇਵਾਂਗੇ। ਅਸੀਂ ਕੈਪਟਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ 100 ਰੁਪਏ ਦੇ ਵਿੱਚ ਅਸੀਂ ਕੇਬਲ ਦਿਖਾਉਣ ਨੂੰ ਤਿਆਰ ਹਾਂ, ਕਿ ਜੀ ਕੈਪਟਨ ਸਾਹਿਬ ਸਾਡੇ ਉੱਤੇ ਅਸ਼ੀਰਵਾਦ ਰੱਖਣ।